ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ YouTube ਚੈਨਲ ਕੁਲਦੀਪ ਆਟੋ ਇਲੈਕਟ੍ਰਿਕ ਸੈਂਟਰ 'ਤੇ। ਅੱਜ ਦੀ ਵੀਡੀਓ ਲੈ ਕੇ ਆਏ ਜੀ ਡੀਲੈਕਸ ਮੋਟਰਸਾਈਕਲ ਆਇਆ ਵਾ ਅਤੇ ਉਹਨੂੰ ਲਾਉਣੀ ਆ ਜੀ ਆਪਾਂ ਫੋਗ ਲੈਂਪ ਅਤੇ ਉਹਦੀ ਤੁਹਾਨੂੰ ਫਿਟਿੰਗ ਕਰਨੀ ਦਿਖਾਵਾਂਗੇ। ਇਹ ਹੈ ਜੀ ਆਪਣੀ ਸ਼ੋਪ ਅਤੇ ਆਹ ਲਾਵਾਂਗੇ ਲਾਈਟਾਂ L3B 6 LED ਓਰੀਜਨਲ ਕੰਪਨੀ ਹੈ। ਲਾਈਟ ਇਹਦੀ ਬਹੁਤ ਵਧੀਆ, ਫੋਕਸ ਬਹੁਤ ਵਧੀਆ ਬਣਦਾ ਹੈ। ਅਤੇ ਇਹਨੂੰ ਲਾਵਾਂਗੇ ਆਪਾਂ ਲੈਗ ਗਾਰਡ 'ਤੇ, ਇੱਕ ਲੈਫਟ ਅਤੇ ਇੱਕ ਰਾਈਟ ਕਲੰਬ ਲਾ ਕੇ। ਅਤੇ ਬਹੁਤ ਵਧੀਆ ਫੋਕਸ ਬਣਦਾ ਵਾ ਇਹਦਾ। ਬਾਕੀ ਵੀਡੀਓ ਵੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਅਤੇ ਚੰਗੀ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਦੇਣ। ਧੰਨਵਾਦ ਜੀ।